बिस्मिल्लाहिर्रहमानिर्रहीम जी, अस्सलामुअलैकुम वरहमतुल्लाह। मैं उम्मीद करती हूँ तुसी सब वधिया होवोगे जी। अज मैं लैके आई हां तुहाडे साथ वास्ते जी बहुत वधिया जी रेसिपी। अज आपां बनावांगे जी कीमा करेले भर के। बहुत ही आसान जे तरीके दे नाल बन जांदे आ ते बहुत ज़्यादा सब नूं पसंद आंदे आ। ते इहनूं बनाउण वास्ते जी जिहड़ियां सानूं छावां चाहीदियां ने, आसान जिहियां ने, सानूं असीं करेले लै लेने। इहनां नूं जी इदां मैं छिल लिया, उपर वाला जिहड़ा हिस्सा इहदा छिलका उह उतार लिया। ते नाल जी असीं लै लेने दो प्याज़, बड़े प्याज़ जिहड़े इहनां नूं मैं जी कट लिया। नाल सानूं चाहीदा जी कीमा, चिकन का कीमा लिया है जी मैं। नाल सानूं चाहिए है जी चार टमाटर, नाल मैं लिया जी अदरक, तो एक नींबू लिया है जी। इन्हां सारी छावां दे नाल अज आपां बनावांगे वधिया जी रैसपी। तो शुरू करते हैं बिस्मिल्लाहिर्रहमानिर्रहीम। सब तो पहलों जी असी करेले लै लेने जी। इन्हां तो पहलों तो मैं छिल लिया सीगा, हुण जी इहनूं असी विचों कट लगा के, तो इहदा जिहड़ा है जी असी गुद्दा विचों कढ लैणा है। इदां जिहड़ा सारा विच विच वाला जिहड़ा गुद्दा हुंदा ना, उह तुसीं कढ लवो इहनूं अच्छी तरह, जिहड़ा ना साफ कर लो इहनूं। बिस्मिल्लाहिर्रहमानिर्रहीम। इहनूं भी जिहड़ा गुद्दा है ना जी, इहनूं भी तुसीं ज़ाया नहीं करना हैगा। जिहड़ा नरम नरम ते सही निकले ना, उहनूं भी असीं इस्तेमाल करांगे इंशाल्लाह। ते सारे जिहड़े करेले ना, इहनां सारिआं दा मैं गुद्दा जिहड़ा ना कढ के ते रख लवांगी। बिस्मिल्लाहिर्रहमानिर्रहीम। माशाअल्लाह जी, इस तरीके नाल मैं सारिआं नूं साफ कर लिया ते आए दा जी गुद्दा निकलिया। ते नाल जी असीं जिहड़े टमाटर ते हैगा ना साडा अदरक, इहनूं जी कुट लैणा असीं। अदरक नूं टमाटरां नूं असीं छोटा छोटा कट लवांगे, ठीक आ। ते हुण शुरू करदे हां। सब तो पहलां जी तुसीं कढ़ाई लै लो इक, उहदे विच तुसीं इदां घिओ शामिल कर लो। ते इहनूं जी थोड़ा जिहा गर्म होण देवो। ते इहदे विच जिहड़ा ना तुसीं शामिल कर देना है अपना जिहड़ा अदरक असीं जिहड़ा कुटिया होया वा ना, पेस्ट बनाया होया, इहनूं जिहड़ा तुसीं शामिल कर दो। बिस्मिल्लाहिर्रहमानिर्रहीम। इहनूं शामिल करके जी इहनूं तुसीं थोड़ा जिहा सेक लवा लो। तो इहनूं थोड़ा जिहा हल्का जिहड़ा है ना पका लो, इहदे विच थोड़ा जिहा रंग बदल जाए उन्नी देर तक जी इहनूं तुसीं पका लेना इस तरीके ना। ते नाल ही जी तुसीं इहदे विच शामिल कर देना है प्याज। बिस्मिल्लाहिर्रहमानिर्रहीम। प्याज़ नूं शामिल करके जी तुसीं इहनूं भी थोड़ा जिहा पका लेना है। नाल ही जी तुसीं शामिल कर देने टमाटर। इहनूं जी इस तरीके दे नाल मैं कट लिया सी छोटा छोटा। इन्हां तिन्हां चीज़ां नूं जिहड़ा ना असीं पका लेना, घिओ दे विच भुनना है। तुसीं पानी नहीं लाना, पानी तो बगैर जिहड़ा ना इन्हां नूं असीं घिओ दे विच भुनना जी। आ मैं जिहड़ा ना उहनूं छिल के उहदा उपर वाला छिलका जिहड़ा है ना करेलियां दा, उहनूं भी मैं ज़ाया नहीं किया। हर चीज़ नूं जी असीं अज इस्तेमाल करांगे, उहनूं भी जी मैं छिल के इहदे विच शामिल किया। बिल्कुल भी कड़वा नहीं बनूगा, बिल्कुल कड़वाहट नहीं होगी। अगर तुसीं इस तरीके दे नाल ही पकाओ तो बहुत ही वधिया, बहुत ही मज़ेदार जिहड़े ना करेले बनते आ। भरवें करेले बहुत ही वधिया, बल्कि मैं कहनी हाँ ये तो सब नूं बहुत ज़्यादा पसंद होंदे आ। आ जी असीं जिहड़ा विचों गुद्दा कढ़िया सी नरम नरम, उहनूं जी मैं कुट लिया है, इहदे विच कुंडी डंडे दे विच कुट लिया है। तो उहनूं भी जी असीं इस्तेमाल किया है, उहनूं भी असीं ज़ाया नहीं किया। अज सारियां छावां नूं इस्तेमाल करके तो असीं अज करेले बनावांगे कीमा करेले भरवें, तो बहुत वधिया जे बनणगे। तो जी इदां असीं इन्हां सारियां छावां नूं पका लेना, घिओ दे विच चंगी तरह भुन लेना कि सारियां दी करवाहट ते सारियां छावां वधिया जी पक जाण। हुण नाल जी असीं इहदे शामिल कर देना है कीमा। बिस्मिल्लाहिर्रहमानिर्रहीम। कीमा भी विच शामिल करके तो असीं जी इहनूं भी विच घिओ दे भुन लेना है। तुसीं ज़्यादा घिओ भी शामिल नहीं करना, बिल्कुल मुनासिब जिहा करना है कि इस वजह तो असीं इहनां नूं करेलियां दे विच भरना है ना, तो विचों फिर निकले ना, तो इस वजह तो असीं सारियां छावां जिहड़ियां ना मुनासिब ही विच शामिल करनियां, ठीक आ। इहनां नूं वधिया जिहा असीं भुन लेना है। बिस्मिल्लाहिर्रहमानिर्रहीम। माशाअल्लाह तुसीं वेख सकते हो वधिया जी असीं इन्हां सारियां छावां नूं पका लिया, भुन लिया है। तो इहनां दे माशाअल्लाह जी कहिंदे ना 50% जिहड़ा है ना इस सारियां छावां पक गईआं, तो उहनां दी कड़वाहट भी मुक गई जिहड़े असीं छिलके जिहड़े छिलके पाए ने, तो नाल जिहड़ा विच गुद्दा पाया है। नाल जी हुण असीं इहदे विच शामिल कर देना है मसाले अपने विच। शामिल कर दो तुसीं नमक अपने हसबे ज़ायका, नाल दरदरी मिर्च शामिल कर दो जी। मैं 1.5 चम्मच दरदरी मिर्च शामिल किया। नाल तुसीं शामिल कर दो जी काली मिर्च 1 चम्मच काली मिर्च दा। नाल तुसीं शामिल कर दो जी हल्दी 1 चम्मच जिहड़ा मैं हल्दी का शामिल किया जी। नाल शामिल कर दो जी तुसीं जीरा पाउडर कुटिया होया। नाल शामिल कर दो जी तुसीं धनिया पाउडर, इहनूं भी मैं कुट के विच शामिल किया। इन्हां सारियां छावां नूं जी असीं वधिया जिहा भुन लेना है मसाले नूं सारे नूं, ता कि मिर्चां जिहड़ियां उह कच्चियां ना रहन मसाले दे, जिहड़ा असीं मसाला विच करेलियां दे भरना है। इन्हां सारे मसाले नूं जी असीं वधिया जिहा घिओ दे विच ही भुन लेना। ते तुसीं पानी नहीं लाना हैगा क्योंकि पानी दे नाल नहीं सही फिर मसाला बनना। तुसीं इदां ही घिओ दे विच ही इहनां नूं आहिस्ता आहिस्ता हल्की आँच ते ही भुनना वा। अगर तेज़ आँच ते तुसीं भुनोगे ते फिर उह जल जाऊगा, ते इस लई असीं जिहड़ा ना इहनूं असीं हल्की आँच ते ही भुन लवांगे। वधिया जी माशाअल्लाह जी
ਤੁਸੀਂ ਵੇਖ ਸਕਦੇ ਹੋ ਬਹੁਤ ਹੀ ਵਧੀਆ ਅਤੇ ਬਹੁਤ ਹੀ ਖੁਸ਼ਬੂਦਾਰ ਜ਼ਾਇਕੇਦਾਰ ਵਧੀਆ ਸਾਡਾ ਮਸਾਲਾ ਜਿਹੜਾ ਉਹ ਤਿਆਰ ਹੋ ਗਿਆ ਅਤੇ ਇਹਨੂੰ ਜੀ ਹੁਣ ਅਸੀਂ ਜਿਹੜਾ ਇਹਨਾਂ ਸਾਰੇ ਮਸਾਲੇ ਨੂੰ ਠੰਡਾ ਕਰ ਲਵਾਂਗੇ ਇੰਨਾ ਗਰਮ ਨਹੀਂ ਨਾ ਅਸੀਂ ਵਿੱਚ ਉਹਦੇ ਵਿੱਚ ਭਾਲ ਸਕਦੇ ਅਤੇ ਇਹਨੂੰ ਥੋੜ੍ਹਾ ਜਿਹਾ ਅਸੀਂ ਠੰਡਾ ਕਰ ਲਵਾਂਗੇ ਪਹਿਲੇ ਮਾਸ਼ਾਅੱਲਾ ਜੀ ਅਲਹਮਦੁਲਿਲਾ ਇਹ ਠੰਡਾ ਹੋ ਗਿਆ ਇਹਨੂੰ ਮੈਂ 15 ਮਿੰਟ ਵਾਸਤੇ ਰੱਖਿਆ ਸੀ ਅਤੇ ਨਾਲ ਹੀ ਜੀ ਹੁਣ ਅਸੀਂ ਇਹਨੂੰ ਕਰੇਲਿਆਂ ਦੇ ਵਿੱਚ ਭਰ ਲਵਾਂਗੇ ਮਸਾਲੇ ਨੂੰ ਇਸ ਤਰੀਕੇ ਨਾਲ ਜੀ ਤੁਸੀਂ ਇੱਦਾਂ ਬਿਸਮਿਲ੍ਲਾਹਿ ਰਹਿਮਾਨ ਰਹੀਮ ਸਾਰਾ ਮਸਾਲਾ ਜਿੱਦਾਂ ਕਰੇਲਿਆਂ ਦੇ ਵਿੱਚ ਭਰੀ ਜਾਓ ਇਸ ਤਰੀਕੇ ਨਾਲ ਜ਼ਿਆਦਾ ਵੀ ਤੁਸੀਂ ਭਰਨਾ ਨਹੀਂ ਹੈਗਾ ਕਿਉਂਕਿ ਜਦੋਂ ਅਸੀਂ ਇਹਨਾਂ ਨੂੰ ਫਰਾਈ ਕਰਨਾ ਵਾ ਨਾ ਅਤੇ ਉਹ ਫਿਰ ਇਹਦਾ ਮਸਾਲਾ ਜਿਹੜਾ ਉਹ ਬਾਹਰ ਨਾ ਨਿਕਲੇ ਜ਼ਿਆਦਾ ਅਤੇ ਤੁਸੀਂ ਜ਼ਿਆਦਾ ਵੀ ਨਹੀਂ ਭਰਨਾ ਅਤੇ ਕੰਮ ਵੀ ਨਹੀਂ ਇੰਨਾ ਜ਼ਿਆਦਾ ਨਾ ਜੀ ਰੱਖਣੇ ਇਹਨਾਂ ਨੂੰ ਸਹੀ ਮੁਨਾਸਬ ਜੇ ਤੁਸੀਂ ਮਸਾਲਾ ਇਹਦਾ ਇਹਨਾਂ ਦੇ ਵਿੱਚ ਭਰ ਲੈਣਾ ਹੈ ਬਿਸਮਿਲ੍ਲਾਹਿ ਰਹਿਮਾਨ ਰਹੀਮ ਇਸ ਤਰੀਕੇ ਨਾਲ ਜੀ ਅਸੀਂ ਸਾਰੇ ਜਿਹੜੇ ਆ ਨਾ ਕਰੇਲਿਆਂ ਨੂੰ ਭਰ ਕੇ ਅਤੇ ਰੱਖ ਲਵਾਂਗੇ ਇਸ ਤਰੀਕੇ ਨਾਲ ਮਾਸ਼ਾਅੱਲਾ ਜੀ ਬਹੁਤ ਆਸਾਨ ਜਿਹਾ ਤਰੀਕਾ ਲੇਕਿਨ ਵਧੀਆ ਬਣਦੀ ਹੈ ਸਬਜ਼ੀ ਇਹ ਰੈਸਪੀ ਬਹੁਤ ਵਧੀਆ ਲੱਗਦੀ ਹੈ ਖਾਣ ਨੂੰ ਵੀ ਅਤੇ ਇਹ ਸਭ ਨੂੰ ਬਹੁਤ ਜ਼ਿਆਦਾ ਪਸੰਦ ਆਉਂਦੀ ਹੈ ਬੜੀ ਵਧੀਆ ਜੀ ਬੜੀ ਵਧੀਆ ਜੀ ਸੁਗਾਤ ਅਤੇ ਸਰਦੀਆਂ ਵਿੱਚ ਬਣਾਓ ਅਤੇ ਤੁਸੀਂ ਆਹ ਹੈ ਕਿਆ ਬਾਤ ਆ ਇਹਦੀ ਅਤੇ ਸਰਦੀਆਂ ਵਿੱਚ ਬਣਾ ਕੇ ਤੁਸੀਂ ਜ਼ਰੂਰ ਖਾਓ ਗਰਮੀਆਂ ਤਾਂ ਬਹੁਤ ਜ਼ਿਆਦਾ ਗਰਮ ਹੁੰਦੀਆਂ ਨਾ ਲੇਕਿਨ ਸਰਦੀਆਂ ਨੂੰ ਵੀ ਇਹਦਾ ਖਾਣ ਦਾ ਬਹੁਤ ਹੀ ਵਧੀਆ ਮਜ਼ਾ ਆਉਂਦਾ ਬਹੁਤ ਵਧੀਆ ਲੱਗਦੇ ਨੇ ਅਤੇ ਮਾਸ਼ਾਅੱਲਾ ਜੀ ਨਾਲ ਹੀ ਜੀ ਅਸੀਂ ਸਾਰੇ ਕਰੇਲਿਆਂ ਨੂੰ ਮਾਸ਼ਾਅੱਲਾ ਭਰ ਲਿਆ ਸਾਰੇ ਕਰੇਲਿਆਂ ਦੇ ਵਿੱਚ ਮਸਾਲਾ ਜਿਹੜਾ ਨਾ ਅਸੀਂ ਸ਼ਾਮਿਲ ਕਰ ਦਿੱਤਾ ਇਸ ਤਰੀਕੇ ਦੇ ਨਾਲ ਮਾਸ਼ਾਅੱਲਾ ਜੀ ਅਲਹਮਦੁਲਿਲਾ ਸਾਰੇ ਜਿਹੜੇ ਕਰੇਲੇ ਜਿਹੜੇ ਨਾ ਮਾਸ਼ਾਅੱਲਾ ਅਸੀਂ ਤਿਆਰ ਕਰ ਲਏ ਨੇ ਇਸ ਤਰੀਕੇ ਦੇ ਨਾਲ ਤੁਸੀਂ ਵੇਖ ਸਕਦੇ ਹੋ ਮਾਸ਼ਾਅੱਲਾ ਜੀ ਅਲਹਮਦੁਲਿਲਾ ਅਲਹਮਦੁਲਿਲਾ ਹੁਣ ਜੀ ਇਹਨਾਂ ਦੇ ਉੱਪਰ ਜੀ ਅਸੀਂ ਇੱਦਾਂ ਇੱਕ ਤੁਸੀਂ ਨਲਕੀ ਲੈ ਲੈਣੀ ਆ ਅਤੇ ਇਹਨਾਂ ਦੇ ਉੱਪਰ ਥੋੜ੍ਹਾ ਜਿਹਾ ਅਸੀਂ ਨਲਕੀ ਨੂੰ ਜਿਹੜਾ ਨਾ ਧਾਗਾ ਜਿਹੜਾ ਉਸੀ ਲਵੇਟ ਦੇਣਾ ਹੈ ਥੋੜ੍ਹਾ ਜਿਹਾ ਕਿਉਂਕਿ ਜਿਹੜਾ ਮਸਾਲਾ ਜਦੋਂ ਫਰਾਈ ਕਰੀਏ ਨਾ ਅਸੀਂ ਅਤੇ ਵਿੱਚੋਂ ਮਸਾਲਾ ਜਿਹੜਾ ਉਹ ਨਿਕਲੇ ਨਾ ਬਾਹਰ ਨਾ ਨਿਕਲੇ ਅਤੇ ਕਰੇਲੇ ਜਿਹੜੇ ਆ ਨਾ ਉਹ ਖਾਲੀ ਨਾ ਹੋ ਜਾਣ ਇਸ ਵਜ੍ਹਾ ਤੋਂ ਅਸੀਂ ਤੁਸੀਂ ਜਿਹੜਾ ਨਾ ਅਸੀਂ ਇਹਦੇ ਉੱਪਰ ਥੋੜ੍ਹਾ ਜਿਹਾ ਧਾਗਾ ਵਲੇਟ ਦੇਵਾਂਗੇ ਤਾਂ ਕਿ ਥੋੜ੍ਹਾ ਜਿਹਾ ਨਾ ਸੇਫ ਰਹਿਣ ਚੀਜ਼ਾਂ ਵਗੈਰਾ ਵਿੱਚ ਜਿਹੜੀਆਂ ਅਸੀਂ ਪਾਈਆਂ ਸ਼ਾਮਿਲ ਕੀਤੀਆਂ ਜਿਹੜਾ ਮਸਾਲਾ ਅਸੀਂ ਸ਼ਾਮਿਲ ਕੀਤਾ ਉਹ ਬਾਹਰ ਨਾ ਨਿਕਲੇ ਅਤੇ ਇੱਦਾਂ ਜੀ ਤੁਸੀਂ ਸਾਰੇ ਕਰੇਲਿਆਂ ਦੇ ਉੱਪਰ ਹਲਕਾ ਹਲਕਾ ਜਿਹੜਾ ਧਾਗਾ ਨਾ ਉਹ ਤੁਸੀਂ ਲਵੇਟ ਦੇਣਾ ਹੈ ਠੀਕ ਆ ਅਤੇ ਇਹਦੇ ਨਾਲ ਜੀ ਸਾਡੇ ਮਾਸ਼ਾਅੱਲਾ ਜੀ ਕਰੇਲੇ ਤਿਆਰ ਹੋ ਗਿਆ ਬਿਲਕੁਲ ਹੁਣ ਅਸੀਂ ਇਹਨੇ ਫਰਾਈ ਹੀ ਕਰਨਾ ਹੋਰ ਕੋਈ ਕੰਮ ਨਹੀਂ ਬਸ ਇਹਦਾ ਹੁਣ ਬਸ ਇੱਕ ਹੀ ਕੰਮ ਰਹਿ ਗਿਆ ਫਰਾਈ ਕਰਨ ਵਾਲਾ ਹੁਣ ਤੁਸੀਂ ਜੀ ਉਹੀ ਕੜਾਹੀ ਲਵੋ ਉਹਦੇ ਵਿੱਚ ਤੁਸੀਂ ਇੱਦਾਂ ਘਿਓ ਸ਼ਾਮਿਲ ਕਰ ਲਓ ਆਇਲ ਵੀ ਤੁਸੀਂ ਸ਼ਾਮਿਲ ਕਰ ਸਕਦੇ ਹੋ ਅਤੇ ਘਿਓ ਵੀ ਘਿਓ ਦੇ ਵਿੱਚ ਜ਼ਿਆਦਾ ਮਜ਼ਾ ਆਉਂਦਾ ਆਇਲ ਵਿੱਚ ਇੰਨਾ ਵਧੀਆ ਨਹੀਂ ਲੱਗਦੇ ਇੰਨਾ ਜ਼ਾਇਕਾ ਨਹੀਂ ਆਉਂਦਾ ਜਿੰਨਾ ਇਹਦਾ ਜ਼ਾਇਕਾ ਘਿਓ ਦੇ ਵਿੱਚ ਆਉਂਦਾ ਅਤੇ ਇਹਨੂੰ ਤੁਸੀਂ ਜੀ ਗਰਮ ਕਰ ਲੈਣਾ ਜ਼ਿਆਦਾ ਵੀ ਗਰਮ ਨਹੀਂ ਕਰਨਾ ਮੁਨਾਸਬ ਜਿਹਾ ਤੁਸੀਂ ਗਰਮ ਕਰ ਲੈਣਾ ਨਾਲ ਜੇ ਅਸੀਂ ਇਹਦੇ ਵਿੱਚ ਸ਼ਾਮਿਲ ਕਰ ਦੇਣੇ ਆ ਕਰੇਲੇ ਬਿਸਮਿਲ੍ਲਾਹਿ ਰਹਿਮਾਨ ਰਹੀਮ ਆਹਿਸਤਾ ਆਹਿਸਤਾ ਸਾਰੇ ਜਿਹੜੇ ਆ ਅਸੀਂ ਇਹਦੇ ਵਿੱਚ ਕਰੇਲੇ ਸ਼ਾਮਿਲ ਕਰ ਦਿਆਂਗੇ ਬਿਸਮਿਲ੍ਲਾਹਿ ਰਹਿਮਾਨ ਰਹੀਮ ਬਿਸਮਿਲ੍ਲਾਹਿ ਰਹਿਮਾਨ ਰਹੀਮ ਬਿਸਮਿਲ੍ਲਾਹਿ ਰਹਿਮਾਨ ਰਹੀਮ ਬਿਸਮਿਲ੍ਲਾਹਿ ਰਹਿਮਾਨ ਰਹੀਮ ਬਿਸਮਿਲ੍ਲਾਹਿ ਮਿਹਨਤ ਥੋੜ੍ਹੀ ਜਿਹੀ ਲੱਗਦੀ ਹੈ ਲੇਕਿਨ ਜੀ ਇਹ ਵਧੀਆ ਬਹੁਤ ਲੱਗਦੇ ਨੇ ਬਹੁਤ ਹੀ ਮਜ਼ੇਦਾਰ ਬਣਦੇ ਨੇ ਅਕਸਰ ਉਹੀ ਚੀਜ਼ਾਂ ਬਹੁਤੀਆਂ ਵਧੀਆ ਲੱਗਦੀਆਂ ਬਹੁਤੀਆਂ ਚੰਗੀਆਂ ਲੱਗਦੀਆਂ ਜਿਨ੍ਹਾਂ ਦੇ ਉੱਤੇ ਅਸੀਂ ਮਿਹਨਤ ਕੀਤੀ ਹੁੰਦੀ ਹੈ ਨਾ ਅਤੇ ਉਹੀ ਚੀਜ਼ਾਂ ਬਹੁਤ ਹੀ ਮਜ਼ੇਦਾਰ ਅਤੇ ਬਹੁਤ ਵਧੀਆ ਜਿਹਾ ਸਾਨੂੰ ਨਤੀਜਾ ਦਿੰਦੀਆਂ ਵਾ ਅਤੇ ਇਹ ਬਹੁਤ ਵਧੀਆ ਬਣਦੇ ਆ ਅਗਰ ਤੁਸੀਂ ਇੱਦਾਂ ਬਣਾਓਗੇ ਅਤੇ ਇਹਨਾਂ ਦਾ ਜ਼ਾਇਕਾ ਇਹਨਾਂ ਦੇ ਵਿਟਾਮਿਨਸ ਇਹਨਾਂ ਦੀ ਹਰ ਚੀਜ਼ ਜਿਹੜੀ ਆ ਨਾ ਅਸੀਂ ਕੁਛ ਵੀ ਜ਼ਾਇਆ ਨਹੀਂ ਕੀਤਾ ਸੀ ਇਹਨਾਂ ਦੇ ਛਿਲਕੇ ਇਹਨਾਂ ਦੇ ਗੁੱਦੇ ਹਰ ਚੀਜ਼ ਨੂੰ ਅਸੀਂ ਇਸਤੇਮਾਲ ਕਰਕੇ ਅੱਜ ਇਹ ਕਰੇਲੇ ਅਸੀਂ ਭਰਵੇਂ ਬਣਾਏ ਹਾਂ ਮਾਸ਼ਾਅੱਲਾ ਜੀ ਇਸੇ ਤਰ੍ਹਾਂ ਜੀ ਤੁਸੀਂ ਜਿਹੜਾ ਇਹਨਾਂ ਨੂੰ ਪਕਾਉਣਾ ਵਾ ਅਤੇ ਬਹੁਤ ਵਧੀਆ ਲੱਗੂਗੇ ਇੱਦਾਂ ਹੀ ਜੀ ਅਸੀਂ ਵਕਤਨ ਫਵਕਤਨ ਜਿਹੜਾ ਇਹਨਾਂ ਇਹਨਾਂ ਨੂੰ ਇੱਦਾਂ ਇਹਨਾਂ ਦੇ ਜਿਹੜੇ ਇਹਨਾਂ ਰੁੱਖ ਚੇਂਜ ਕਰੀ ਜਾਣਾ ਬਦਲੀ ਜਾਣਾ ਇਹਨਾਂ ਦਾ ਰੁੱਖ ਜਿਹੜਾ ਅਸੀਂ ਦੋਨਾਂ ਪਾਸੋਂ ਹੀ ਵਧੀਆ ਜਿਹਾ ਪਕਾਉਣਾ ਵਾ ਕਿਸੇ ਪਾਸੋਂ ਜੀ ਕੱਚੇ ਨਾ ਰਹਿ ਜਾਣ ਅਤੇ ਇੱਦਾਂ ਹੀ ਤੁਸੀਂ ਹਲਕੇ ਹਲਕੇ ਜਿਹੜਾ ਨਾ ਹਿਲਾਈ ਜਾਣਾ ਇੱਕ ਸਾਈਡ ਤੋਂ ਜਿਹੜਾ ਪੱਕ ਜਾਣਾ ਤੁਸੀਂ ਇਹਨਾਂ ਦੀ ਜਿਹੜੀ ਹੈ ਨਾ ਸਾਈਡ ਇਹਨਾਂ ਦਾ ਰੁੱਖ ਜਿਹੜਾ ਨਾ ਉਹ ਤੁਸੀਂ ਬਦਲੀ ਜਾਣਾ ਹੈ ਠੀਕ ਆ ਇਸ ਤਰੀਕੇ ਦੇ ਨਾਲ ਜੀ ਹਲਕੇ ਹੱਥ ਨਾਲ ਤਾਂ ਕਿ ਟੁੱਟਣ ਵੀ ਨਾ ਅਤੇ ਇਹਨਾਂ ਦੇ ਵਿੱਚ ਜਿਹੜਾ ਮਸਾਲਾ ਉਹ ਵੀ ਨਾ ਬਾਹਰ ਨਿਕਲੇ ਠੀਕ ਆ ਅਤੇ ਇਸ ਤਰੀਕੇ ਦੇ ਨਾਲ ਜੀ ਮਾਸ਼ਾਅੱਲਾ ਤੁਸੀਂ ਸਾਰੇ ਜਿਹੜੇ ਆ ਨਾ ਇਹਨਾਂ ਨੂੰ ਇੱਦਾਂ ਬਦਲ ਦੇਣਾ ਇਹਨਾਂ ਦਾ ਰੁੱਖ ਬਦਲ ਦੇਣੀ ਹੈ ਜੀ ਤੁਸੀਂ ਇਹਨੂੰ ਬਿਸਮਿਲ੍ਲਾਹਿ ਰਹਿਮਾਨ ਰਹੀਮ ਬਿਸਮਿਲ੍ਲਾਹਿ ਰਹਿਮਾਨ ਰਹੀਮ ਮਾਸ਼ਾਅੱਲਾ ਜੀ ਮਾਸ਼ਾਅੱਲਾ ਬਹੁਤ ਵਧੀਆ ਬਣਨਗੇ ਖੁਸ਼ਬੂ ਬਹੁਤ ਵਧੀਆ ਆਉਣ ਰਹੀ ਹੈ ਇੰਨੀ ਕੁ ਵਧੀਆ ਮਾਸ਼ਾਅੱਲਾ ਜੀ ਬਹੁਤ ਹੀ ਮਜ਼ੇਦਾਰ ਬਣਦੇ ਆ ਤੁਸੀਂ ਇੱਕ ਵਾਰੀ ਜ਼ਰੂਰ ਇਹਨਾਂ ਨੂੰ ਬਣਾ ਕੇ ਵੇਖਣਾ ਹੈ ਅਤੇ ਮੈਨੂੰ ਤੁਸੀਂ ਦੱਸਣਾ ਵੀ ਹੈ ਕਿ ਤੁਹਾਡੇ ਕਰੇਲੇ ਕਿੱਦਾਂ ਦੇ ਬਣੇ ਆ ਸਰਦੀਆਂ ਵਿੱਚ ਜ਼ਰੂਰ ਬਣਾ ਕੇ ਇੱਕ ਵਾਰੀ ਖਾਇਓ ਅਤੇ ਬਹੁਤ ਵਧੀਆ ਤੁਹਾਨੂੰ ਮਜ਼ਾ ਆਏਗਾ ਇਹਦਾ ਅਤੇ ਤੁਸੀਂ ਜ਼ਰੂਰ ਇਹਨਾਂ ਨੂੰ ਇੱਕ ਵਾਰੀ ਬਣਾ ਕੇ ਖਾਣਾ ਹੈ
ਮਾਸ਼ਾਅੱਲਾ ਜੀ ਇੱਦਾਂ ਜੀ ਮੈਂ ਸਾਰੀ ਇੱਕ ਵਾਰੀ ਜਿਹੜੀਆਂ ਨਾ ਸਾਈਡ ਉਹ ਬਦਲ ਦਿੱਤੀ ਆ ਅਤੇ ਇਹਨੂੰ ਅਸੀਂ ਇੱਦਾਂ ਮਾਸ਼ਾਅੱਲਾ ਜੀ ਦੋਨਾਂ ਸਾਈਡਾਂ ਤੋਂ ਵਧੀਆ ਜਿਹਾ ਇਹਨਾਂ ਨੂੰ ਅਸੀਂ ਇੱਦਾਂ ਪਕਾ ਲੈਣਾ ਅਤੇ ਇਹਨਾਂ ਨੂੰ ਜਿੱਦਾਂ ਜਿੱਦਾਂ ਤੁਹਾਨੂੰ ਲੱਗਦਾ ਹੈ ਕਿ ਇੱਕ ਸਾਈਡ ਤੁਹਾਡੀ ਕੋਈ ਸਾਈਡ ਕੱਚੀ ਆ ਅਤੇ ਉਹਨੂੰ ਵੀ ਤੁਸੀਂ ਇੱਦਾਂ ਬਦਲ ਕੇ ਨਾ ਉਹਨੂੰ ਵਧੀਆ ਜਿਹਾ ਇਹਨਾਂ ਨੂੰ ਗੋਲਡਨ ਦਾ ਰੰਗ ਜਿਹੜਾ ਵਧੀਆ ਆ ਜਾਵੇ ਗੋਲਡਨ ਜਿਹਾ ਅਤੇ ਫਿਰ ਜੀ ਤੁਸੀਂ ਆਂਚ ਬੰਦ ਕਰਨੀ ਫਿਰ ਜੀ ਇਹਨਾਂ ਨੂੰ ਤੁਸੀਂ ਕੱਢਣਾ ਹੁਣ ਦੇਰ ਤੱਕ ਜੀ ਤੁਸੀਂ ਇਹਨਾਂ ਨੂੰ ਕੱਢਣਾ ਨਹੀਂ ਹੈਗਾ ਆਂਚ ਤੁਸੀਂ ਜ਼ਿਆਦਾ ਤੇਜ਼ ਨਹੀਂ ਕਰਨੀ ਹਲਕੀ ਆਂਚ 'ਤੇ ਇਹਨਾਂ ਨੂੰ ਪਕਾਉਣਾ ਹੈ ਮਾਸ਼ਾਅੱਲਾ ਜੀ ਮਾਸ਼ਾਅੱਲਾ ਅਲਹਮਦੁਲਿਲਾ ਅਸੀਂ ਇਹਨਾਂ ਨੂੰ ਜੀ ਵਧੀਆ ਜਿਹਾ ਪਕਾ ਲਿਆ ਵਧੀਆ ਜਿਹੇ ਸਾਰੇ ਕਰੇਲੇ ਜਿਹੜੇ ਉਹਨਾਂ ਸਾਡੇ ਉਹ ਤਿਆਰ ਹੋ ਗਏ ਆ ਭਰਵੇਂ ਕਰੇਲੇ ਅਸੀਂ ਬਣਾਏ ਆ ਅਤੇ ਬਹੁਤ ਹੀ ਵਧੀਆ ਅਤੇ ਲਾਜਵਾਬ ਜਿਹੇ ਖੁਸ਼ਬੂਦਾਰ ਜ਼ਾਇਕੇਦਾਰ ਇੰਨੀਆਂ ਵਧੀਆ ਜਿਹੀਆਂ ਖੁਸ਼ਬੂਆਂ ਆਉਂਦੀਆਂ ਅਤੇ ਇਹਨਾਂ ਨੂੰ ਜੀ ਹੁਣ ਅਸੀਂ ਇੱਕ ਪਲੇਟ ਦੇ ਵਿੱਚ ਇੱਦਾਂ ਕੱਢ ਲੈਣਾ ਬਿਸਮਿਲ੍ਲਾਹਿਰ ਰਹਿਮਾਨ ਰਹੀਮ ਸਾਰੇ ਕਰੇਲੇ ਜਿਹੜੇ ਆ ਨਾ ਅਸੀਂ ਘਿਓ ਇੱਦਾਂ ਇਹਨਾਂ ਦਾ ਨਿਚੋੜ ਕੇ ਅਤੇ ਇਹਨਾਂ ਨੂੰ ਜੀ ਅਸੀਂ ਕੱਢ ਲੈਣਾ ਹੈ ਇਸ ਤਰੀਕੇ ਨਾਲ ਜੀ ਬਿਸਮਿਲ੍ਲਾਹਿਰ ਰਹਿਮਾਨ ਰਹੀਮ ਇੱਕ ਇੱਕ ਕਰਕੇ ਹੀ ਕੱਢਿਓ ਤੁਸੀਂ ਸਾਰੇ ਇੱਕ ਮਰਤਬਾ ਇਹਨਾਂ ਕੱਢਿਓ ਕਿਉਂਕਿ ਜਦੋਂ ਪੱਕ ਜਾਂਦੇ ਨਾ ਫਿਰ ਇਹ ਨਰਮ ਹੋ ਜਾਂਦੇ ਆ ਅਤੇ ਇਹ ਟੁੱਟ ਵੀ ਜਾਂਦੇ ਨੇ ਜੀ ਮਾਸ਼ਾਅੱਲਾ ਜੀ ਅਲਹਮਦੁਲਿਲਾ ਅਸੀਂ ਕਰੇਲੇ ਜਿਹੜੇ ਨਾ ਭਰਵੇਂ ਕਰੇਲੇ ਕਰੀਮਾ ਕਰੇਲੇ ਜਿਹੜੇ ਆ ਅਸੀਂ ਤਿਆਰ ਕਰ ਲਿਆ ਤੁਸੀਂ ਵੇਖ ਸਕਦੇ ਹੋ ਬਹੁਤ ਹੀ ਵਧੀਆ ਸਾਰੀਆਂ ਸਾਈਡਾਂ ਤੋਂ ਵਧੀਆ ਜਿਹੇ ਪੱਕ ਗਏ ਵਿੱਚੋਂ ਮਸਾਲਾ ਵੀ ਬਹੁਤ ਵਧੀਆ ਜਿਹਾ ਬਣ ਗਿਆ ਅਤੇ ਬਹੁਤ ਹੀ ਵਧੀਆ ਜੇ ਸਾਡੇ ਨਾ ਮਜ਼ੇਦਾਰ ਜੇ ਸਾਡੇ ਕਰੇਲੇ ਕੀਮਾ ਕਰੇਲੇ ਤਿਆਰ ਹੋ ਗਏ ਆ ਅਗਰ ਜੀ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗਦੀ ਹੋਵੇ ਮੇਰੇ ਬਣਾਉਣ ਦਾ ਤਰੀਕਾ ਵਧੀਆ ਲੱਗਦਾ ਹੋਵੇ ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਹੈ ਅਤੇ ਮੇਰੀ ਵੀਡੀਓ ਨੂੰ ਵੀ ਲਾਈਕ ਜ਼ਰੂਰ ਕਰਨਾ ਹੈ ਅਤੇ ਤੁਸੀਂ ਇਹ ਰੈਸਪੀ ਵੀ ਜ਼ਰੂਰ ਬਣਾ ਕੇ ਇੱਕ ਵਾਰੀ ਦੇਖਣੀ ਆ ਬਹੁਤ ਹੀ ਮਜ਼ੇਦਾਰ ਬਣੂਗੀ ਜੀ ਅੱਲਾਹ ਪਾਕ ਜੀ ਤੁਹਾਨੂੰ ਸਭ ਨੂੰ ਖੁਸ਼ ਰੱਖੇ ਆਬਾਦ ਰੱਖੇ ਹਮੇਸ਼ਾ ਜੀ ਹੱਸਦੇ ਰਹੋ ਵੱਸਦੇ ਰਹੋ ਅੱਲਾਹ ਪਾਕ ਤੁਹਾਡੇ ਸਭ ਦੀਆਂ ਖੁਆਇਸ਼ਾਂ ਪੂਰੀਆਂ ਕਰੇ ਕਿਸੇ ਦਾ ਮੁਹਤਾਜ ਨਾ ਕਰੇ ਮੈਂ ਫਿਰ ਹਾਜ਼ਰ ਹੋਵਾਂਗੀ ਇੱਕ ਨਵੀਂ ਵੀਡੀਓ ਲੈ ਕੇ ਉਨੀ ਦੇਰ ਤੱਕ ਜੀ ਅੱਲਾਹ ਹਾਫਿਜ਼।